ਕਈ ਪੁੱਛਦੇ ਨੇ ਬਈ ਅਕਾਲੀ ਕੌਣ ਹੁੰਦੇ ਨੇ। ਅਕਾਲੀ ਮਾਣੇ ਅਕਾਲ ਦਾ ਉਪਾਸ਼ਕ, ਜਿਹੜਾ ਮਾਇਆ ਤੋਂ ਨਿਰਲੇਪ ਹੈ, ਜਿਹਦਾ ਸ਼ੀਸ਼ ਹਰ ਵੇਲੇ ਧਰਤੀ ਦੇ ਧਰਿਆ ਹੋਇਆ ਹੈ, ਜਿਹੜਾ ਧਰਮ ਹਿੱਤ ਯੁੱਧ ਲਈ ਤਿਆਰ ਬਰ ਤਿਆਰ ਬੈਠਾ ਹੈ, ਉਹਨੂੰ ਕਹਿੰਦੇ ਨੇ ਅਕਾਲੀ। ਜਿਹੜਾ ਕਿਸੇ ਵੀ ਧਰਤੀ ਦੇ ਰਾਜੇ ਮਹਾਰਾਜੇ ਤੋਂ ਨਹੀਂ ਡਰਦਾ। ਸਾਧ ਸੰਗਤ ਜੀ, ਸ਼ੇਰੇ ਪੰਜਾਬ ਰਣਜੀਤ ਸਿੰਘ ਦੁਨੀਆ ਦੇ ਇੱਕ ਬਹੁਤ ਵੱਡੇ ਸ਼ਕਤੀ ਹੈ, ਲੇਕਿਨ ਅਕਾਲੀ ਦੇ ਸਾਹਮਣੇ ਉਹਦੇ ਵੀ ਹੱਥ ਜੁੜ ਜਾਂਦੇ ਨੇ। ਉਹਨੂੰ ਕਹਿੰਦੇ ਨੇ ਅਕਾਲੀ।